सिंगो बेअदबी किन्या पिंडा विच होई अगे मैनू यह दसो भी कदे ए मुद्दा इन्ना हाईलाइट होया एडी उच्ची पद्धर ते पहुंचया नहीं पहुंचया ना ते किन्ना करके पहुंचया आ जेड़े पांच सात प्रचारक वीर ते तुहाडी संगत दे सहयोग नाल ठीक है जी। ये गल भी सारियां ने कट्ठे होके धरना लाया गिरफ्तारियां होईयां गोलियां चलियां ए होर भी उच्चा चलिया गया जदों साडे सिंह साडे भरा साडे नौजवान शहीद हो गए। पर हुण एक गल जिहड़ी साडे च सामने आ रही है वह यह है भी दुख ते आपां सारियां नूं ही है जिहड़े आपां सारे इत्थे बैठे हैं। पर एक गल हो रही है कि जिहड़े बंदे पंज सत अगे लगे हुए सी जिहड़े दो दिन भुखे भी रहे आ दो दिन ओलींदरे भी रहे आ जिन्हां ने मार भी खाधी है आ बहुते वीर जिहड़े इत्थे प्रचारक बैठे आ सारियां दे बुझियां सट्टां लगियां होईयां ने कईयां दे दिसदियां ने कईयां दे नहीं दिसदियां। अज तक साडे नाल साजी ने जेड़े ढोलकियां वजाउण वाला कोई माइक च बोलदा है वह सारे फट्टड़ होए आ। मेरी बेनती ध्यान नाल सुणियो और हुण हो पता की रहा हुण जेड़े बंदे आगू लगे आ अगे उन्होंने रल के फैसला यह करना हुंदा है भी पंजाब दा जवानी दा घाण भी ना होवे ते साडे मसले भी हल हो जाण क्योंकि जदों बंदा गोलियां दे के खड़ जाए ना उदों सानू भरोसा कर लेना चाहिए। एक तो यह गल्लां वाला सिर्फ बातां ही पाउंदा गल्लां ही करदा है पर यह जिहड़े पंज सत जने ने इह तुहाडे सामने उह धरने ते बैठे रहे आ अड़े रहे आ लम्मे पै गए अगे यह तुहाडे सामने सच है भी इह बंदिआं ने जो किया वह कर विखाया। सुणो गल ध्यान नाल जो आखिया वह कर विखाया ते अज कल्ले आपां एक इलाके वास्ते नहीं सोचना सच यह है भी इस जिले विच बहुत जोश है इस जिले विच इदां है पर सारे किसान इदां नहीं सोचते जां होर कई जिलों विच चले जाओ उत्थे एक पिंड च दस बंदे आ रहे हैं बाकी नहीं आ रहे किसे पिंड च भी बंदे आ रहे हैं एक पिंड च 2000 वोट है भी बंदे आउंदे आ पर बाकी दे गालां कढ़दे कहिंदे बाबिआं ने नवां ही कम्म फड़ लिया साडियां फसलां दा टाइम है उधरों सरकार फसलां नहीं चुकदी पचावांगे ते तां ही चुकणगे ते सरकार ने सारे दा सारा इल्जाम कल नूं साडे ते मरना है भी किसानों तुहाडियां फसलां किवें चुकदे तुसीं ते पचा ही नहीं सके असीं ते तैयार बैठे सी। सो सारी दी सारी गल जिहड़ी है उह इन्हां प्रचारक वीरां ते आउंदी है। मेरी बेनती सिर्फ सारी संगत नूं इह है भी जिहड़े प्रचारक सिंह अगे लगे आ उहनां दी इमानदारी ते शक ना कीता जावे ਉਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਾ ਕੀਤਾ ਜਾਵੇ ਉਹਨਾਂ ਨੂੰ ਸਾਰੇ ਪੱਖ ਵੇਖਣੇ ਪੈਣਗੇ ਪੰਜਾਬ ਦੇ ਨੌਜਵਾਨਾਂ ਦਾ ਜੋਸ਼ ਵੀ ਵੇਖਣਾ ਪਏਗਾ ਪੰਜਾਬ ਦੇ ਕਿਸਾਨ ਵੀ ਵੇਖਣੇ ਪੈਣਗੇ ਪੰਜਾਬ ਦੇ ਜਿਹੜੇ ਮੁੱਦੇ ਨੇ ਸਾਡੇ ਸਿੰਘਾਂ ਨੂੰ ਸਜ਼ਾ ਵੀ ਮਿਲੇ ਇਹ ਵੀ ਵੇਖਣਾ ਪਏਗਾ ਇੱਕ ਪੱਖ ਨਹੀਂ ਵੇਖਿਆ ਜਾ ਸਕਦਾ ਸਾਰੇ ਪੱਖਾਂ ਤੋਂ ਵੇਖਣਾ ਪੈਂਦਾ ਜਿਹੜਾ ਬੰਦਾ ਘਰ ਚਲਾਉਂਦਾ ਹੁੰਦਾ ਨਾ ਉਹਨੂੰ ਪਤਾ ਹੁੰਦਾ ਵੀ ਘਰ ਕਿਵੇਂ ਚਲਾਉਣਾ ਇਹਦੇ ਇੰਨਾ ਖਰਚਾ ਇਹਨੂੰ ਆਹ ਦੇਣਾ ਇਹਨੂੰ ਆਹ ਸਿਸਟਮ ਸਾਰਾ ਚਲਾਉਣਾ ਪੈਂਦਾ। ਸੋ ਆਹ ਜਿਹੜੇ ਪੰਜ ਸੱਤ ਸਿੰਘ ਬੈਠੇ ਆ ਜਿੰਨਾ ਪ੍ਰੋਗਰਾਮ ਉਲੀਕਿਆ ਗਿਆ ਵੀ ਹਰ ਸ਼ਹਿਰ ਦੇ ਵਿੱਚ 3 ਦਿਨ ਹਰ ਜ਼ਿਲ੍ਹੇ ਵਿੱਚ ਇੱਕ ਜਗ੍ਹਾ 3 ਘੰਟੇ ਚੱਕਾ ਜਾਮ ਹੋ ਗਿਆ ਡਿਊਟੀਆਂ ਲੱਗ ਗਈਆਂ ਇਸ ਜ਼ਿਲ੍ਹੇ ਵਿੱਚ ਇਸ ਪ੍ਰਚਾਰਕ ਨੇ ਜਾਣਾ ਇਸ ਜ਼ਿਲ੍ਹੇ ਵਿੱਚ ਇਸ ਪ੍ਰਚਾਰਕ ਨੇ ਜਾਣਾ ਉਹ ਆਪ ਪ੍ਰਚਾਰਕ ਵੀਰ ਜਿਨ੍ਹਾਂ ਦੀ ਡਿਊਟੀ ਲੱਗ ਗਈ ਹੈ ਕਿਤੇ ਭਾਈ ਬੰਦਪ੍ਰੀਤ ਸਿੰਘ ਦੀ ਡਿਊਟੀ ਹੈ ਕਿਤੇ ਬਾਬਾ ਬਲਜੀਤ ਸਿੰਘ ਦੀ ਡਿਊਟੀ ਹੈ ਕਿਸੇ ਜ਼ਿਲ੍ਹੇ ਚ ਮਾਝੀ ਜੀ ਦੀ ਡਿਊਟੀ ਹੈ ਕਿਸੇ ਚ ਭਾਈ ਅਮਰੀਕ ਸਿੰਘ ਹੋਣਾ ਦੀ ਇੱਦਾਂ ਡਿਊਟੀਆਂ ਲੱਗਦੀਆਂ ਨੇ 7 ਦਿਨ ਇਹ ਧਰਨੇ ਚੱਲਣਗੇ ਉਸ ਤੋਂ ਬਾਅਦ ਫਿਰ ਭੋਗ ਪਾਇਆ ਜਾਣਾ ਹੈ ਉਸ ਸਿੰਘ ਦਾ ਉਹ ਭੋਗ ਹੈ ਹਾਂਜੀ ਦੋ ਸਿੰਘਾਂ ਦੇ ਭੋਗ ਪਾਏ ਜਾਣੇ ਨੇ ਅੰਤਮ ਅਰਦਾਸ ਤੋਂ ਬਾਅਦ ਜੇ ਕੋਈ ਨਾ ਪ੍ਰਸ਼ਾਸਨ ਨੇ ਫੈਸਲਾ ਲਿਆ ਤੁਹਾਡੇ ਬਰਗਾੜੀ ਦੀ ਘਟਨਾ ਜਿੱਥੇ ਇਹ ਆਰੰਭ ਹੋਇਆ ਸੀ ਸਾਰਾ ਮੋਰਚਾ ਜੇ ਇਹਦਾ ਕੋਈ ਰਿਜ਼ਲਟ ਸਰਕਾਰ ਸਾਡੇ ਸਾਹਮਣੇ ਨਹੀਂ ਲੈ ਕੇ ਆਉਂਦੀ ਉਸ ਤੋਂ ਬਾਅਦ ਫਿਰ ਜਿਹੜੀਆਂ ਜਗ੍ਹਾ ਜਗ੍ਹਾ ਤੇ ਬੇਅਦਬੀਆਂ ਹੋ ਰਹੀਆਂ ਨੇ ਕਿਹੜੀਆਂ ਏਜੰਸੀਆਂ ਕਰਵਾ ਰਹੀਆਂ ਨੇ ਜੇ ਉਹ ਏਜੰਸੀਆਂ ਦਾ ਨਾਮ ਸਰਕਾਰ ਸਾਹਮਣੇ ਨਹੀਂ ਲੈ ਕੇ ਆਉਂਦੀ ਤੇ ਉਸ ਤੋਂ ਬਾਅਦ ਫਿਰ ਅੱਗੇ ਫੈਸਲਾ ਕੀਤਾ ਜਾਏਗਾ ਫਿਰ ਜਿਹੜੇ 3-3 ਘੰਟੇ ਦੇ ਧਰਨੇ ਨੇ ਆਪੇ ਹੀ ਵੱਡੇ ਹੋ ਜਾਣਗੇ ਜੇ ਨਾ ਹੀ ਕੋਈ ਫੈਸਲਾ ਆਇਆ ਪਰ ਇੰਨਾ ਕਿਤੇ ਕਰਨਾ ਪਏਗਾ ਇਹ ਮਜਬੂਰੀ ਹੈ ਸਾਡੇ ਸਾਰਿਆਂ ਦੀ ਕਈ ਬੰਦੇ ਅੱਜ ਕੱਲ੍ਹ ਇਹ ਚੱਲ ਪਿਆ
ਇਹਦੀ ਪਿੱਛੇ ਹਟ ਗਏ ਆ। ਕੋਈ ਕਹਿੰਦਾ ਜੀ ਇਹ ਗਦਾਰ ਆ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਕਿਉਂਕਿ ਇਹ ਬੰਦੇ ਏਦਾਂ ਦੇ ਆ ਜਿਹੜੇ ਅੱਗੇ ਲੱਗੇ ਇਹਨਾਂ ਨੂੰ ਬਦਨਾਮ ਕਰੋ। ਜਿਨ੍ਹਾਂ ਦੀ ਗੱਲ ਲੋਕ ਸੁਣਦੇ ਨੇ, ਇਹ ਮੇਰੀ ਬੇਨਤੀ ਸੁਣਿਓ, ਇਤਿਹਾਸ ਵਿੱਚ ਵੀ ਹੋਇਆ ਅੱਜ ਨਹੀਂ ਹੋਇਆ, ਤੁਸੀਂ ਸੁਣਿਆ ਬਾਬਾ ਜਰਨੈਲ ਸਿੰਘ ਨੂੰ ਅੱਜ ਤੱਕ ਲੋਕੀ ਕਾਂਗਰਸੀ ਕਹਿੰਦੇ ਆ, ਉਹ ਤੇ ਕਾਂਗਰਸੀ ਬੰਦਾ ਸੀ ਜੀ, ਪਤਾ ਕਿਉਂ ਸੀ? ਇਹ ਬਦਨਾਮ ਕੀਤਾ ਗਿਆ ਸੀ। ਤੇ ਜਿਹੜੀ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਬਦਨਾਮ ਕੀਤਾ ਜਾਂਦਾ ਹੈ, ਉਹਨੂੰ ਲੋਕੀ ਸੱਚ ਮੰਨਦੇ ਆ। ਇਸੇ ਤਰ੍ਹਾਂ ਅੱਜ ਦੇ ਜਿਹੜੇ ਪ੍ਰਚਾਰਕ ਕੋਈ ਵੀ ਸੇਵਾ ਕਰਦੇ ਆ, ਇਹ ਜ਼ਿੰਮੇਵਾਰੀ ਕੁਦਰਤੀ ਅਕਾਲ ਪੁਰਖ ਵਾਹਿਗੁਰੂ ਨੇ ਨਾ ਲੈਣਾ। ਹਾਂਜੀ, ਆਹ ਵੀ ਭਾਈ ਸਾਹਿਬ ਕਹਿੰਦੇ ਆ ਵੀ ਨਾ ਅੱਜ ਤੱਕ ਕੋਈ ਅਹੁਦਾ ਅਸੀਂ ਲਿਆ ਤੇ ਨਾ ਕੱਲ ਨੂੰ ਅਸੀਂ ਲੈਣਾ, ਅਸੀਂ ਵੋਟਾਂ ਕਰਕੇ ਖੜੇ ਆ ਤੁਹਾਡੇ ਵਿੱਚ। ਜੇ ਸਾਡੇ ਨਾਮ ਦੀ ਗੱਲ ਕਰੋ ਤੇ ਦੁਨੀਆਂ ਵੈਸੇ ਹੀ ਬਥੇਰਾ ਜਾਣਦੀ ਹੈ, ਜੇ ਆਹ ਇਕੱਠ ਦੀ ਗੱਲ ਕਰੋ ਤੇ ਇੱਥੇ ਸਾਰੇ ਪਾਸੇ ਆਪਾਂ ਦੀਵਾਨ ਲਾਉਣ ਆਉਂਦੇ ਹਾਂ, ਵੈਸੇ ਹੀ ਲੱਖ ਲੱਖ ਦਾ ਇਕੱਠ ਹੁੰਦਾ, ਸਾਨੂੰ ਸੁਣਨ ਵਾਲੇ ਵੈਸੇ ਹੀ ਲੱਖ ਲੱਖ ਨੇ, ਅਸੀਂ ਕੋਈ ਸਟੰਟ ਕਰਕੇ ਅੱਗੇ ਜਾਣ ਵਾਲੇ ਨਹੀਂ, ਅਸੀਂ ਸਾਰੇ ਇਕੱਠੇ ਹੋ ਕੇ ਆਪਾਂ ਤੇ ਸ਼ੁਕਰ ਕਰੀਏ ਵੀ ਸਾਰੇ ਵੀਰ ਪ੍ਰਚਾਰਕ ਇਕੱਠੇ ਤੇ ਹੋਏ ਆ। ਦਮਦਮੀ ਟਕਸਾਲ ਵਾਲੇ ਭਾਈ ਅਮਰੀਕ ਸਿੰਘ ਸਿਰ ਕੱਢ ਮੈਂਬਰ ਨੇ ਉਹਨਾਂ ਦੇ, ਉਹ ਸਾਡੇ ਨਾਲ ਨੇ। ਬਾਬਾ ਦਲਜੀਤ ਸਿੰਘ ਦਾਦੂਵਾਲ ਜਿਨ੍ਹਾਂ ਨੇ ਕਈ ਸਾਲ ਸੰਘਰਸ਼ ਕੀਤਾ, ਉਹ ਵੀ ਸਾਡੇ ਨਾਲ ਨੇ। ਇਸੇ ਤਰ੍ਹਾਂ ਚੰਗੇ ਪ੍ਰਚਾਰਕ ਭਾਈ ਮੱਖੂ ਜੀ ਨੇ, ਆ ਪੂਰੇਵਾਲ ਜੀ, ਸਰਦਾਰ ਰਜਿੰਦਰ ਸਿੰਘ ਅਖੰਡ ਕੀਰਤਨੀ ਜਥੇ ਦੇ, ਇਹ ਪੂਰਾ ਅਖੰਡ ਕੀਰਤਨੀ ਜਥੇ ਦੇ ਉੱਤੇ ਜਗ੍ਹਾ ਜਗ੍ਹਾ ਤੇ ਇਹਨਾਂ ਦਾ ਕੰਟਰੋਲ ਹੈ ਜਿਹੜੇ ਵਿਦੇਸ਼ਾਂ ਵਿੱਚ ਨੇ, ਇਹ ਵੀ ਅੱਜ ਸਾਡੇ ਨਾਲ ਨੇ, ਸਾਰੀਆਂ ਜਥੇਬੰਦੀਆਂ ਆਪਣੇ ਨਾਲ ਤੁਰੀਆਂ ਨੇ। ਸੋ ਇਸ ਕਰਕੇ ਇਹ ਨਾ ਹੋਵੇ ਵੀ ਅੱਗੇ ਲੱਗਿਆ ਉੱਤੇ ਹੀ ਆਪਾਂ ਬਿਨਾਂ ਗੱਲ ਤੋਂ ਹੀ ਸ਼ੱਕ ਕਰੀ ਜਾਈਏ ਵੀ ਇਹ ਜੀ ਐਂ ਕਰਕੇ, ਇਹ ਜੀ ਜਿੰਨੇ ਮੂੰਹ ਉਨੀ ਗੱਲਾਂ ਹੋ ਰਹੀਆਂ ਨੇ। ਅਸੀਂ ਕੋਈ ਲੀਡਰੀ ਨਹੀਂ ਲੈਣੀ, ਅਸੀਂ ਕੋਈ ਸਰਕਾਰਾਂ ਤੋਂ ਅਹੁਦੇ ਨਹੀਂ ਲੈਣੇ, ਸਾਡੀ ਤੇ ਸਿਰਫ ਬੇਨਤੀ ਹੈ ਵੀ ਜੇ ਜਗ੍ਹਾ ਜਗ੍ਹਾ ਤੇ ਧਰਨੇ ਲੱਗਦੇ ਨੇ, ਸਾਡੇ ਕਿਸਾਨ ਹੀ ਉੱਥੇ ਹੋਣਗੇ, ਉਹ ਸਾਡੇ ਵਿਰੁੱਧ ਹੁੰਦੇ ਨੇ। ਸਿੱਖ ਨੇ ਉਹ ਵੀ ਕਿਸਾਨ ਨੇ, ਉਹ ਕਹਿੰਦੇ ਨੇ ਇੱਕ ਪਿੰਡ 10 ਤੇ ਹੱਕ ਚ ਨੇ ਪਰ 90 ਵਿਰੋਧ ਕਰਦੇ ਨੇ, ਉਹ ਕਹਿੰਦੇ ਚੰਗਾ ਇਹਨਾਂ ਨੇ ਕੰਮ ਫੜਿਆ। ਅਸੀਂ ਕਹਿੰਦੇ ਆ ਉਹ ਵੀ ਸਾਡੇ ਨਾਲ ਧਰਨਿਆਂ ਤੇ ਬਹਿਣ ਤੇ ਖੁਸ਼ੀ ਖੁਸ਼ੀ ਆਪਣੀਆਂ ਫਸਲਾਂ ਵੀ ਸਾਂਭੀ ਜਾਣ ਤੇ ਧਰਨਿਆਂ ਤੇ ਵੀ ਬਹਿਣ, ਬੋਲ ਤੇ ਵੀ ਜਾ ਕੇ ਬਹਿਣ, ਜੀਰੀ ਵੀ ਸਾਂਭ ਲੈਣ ਤੇ ਸਾਡੇ ਨਾਲ ਲੋੜ ਪੈਣ ਤੇ ਧਰਨੇ ਤੇ ਵੀ ਆ ਜਾਣ। ਇਹ ਬੇਨਤੀ ਹੈ ਵੀ ਬਰਗਾੜੀ ਦਾ ਜਿਹੜਾ ਤੁਹਾਡਾ ਧਰਨਾ ਹੈ, ਇਹ ਫੈਸਲਾ ਕੀਤਾ ਗਿਆ, ਇਸ ਧਰਨੇ ਨੂੰ ਤੁਸੀਂ ਲਗਾਤਾਰ ਰੱਖੋ, ਜਿੰਨਾ ਚਿਰ ਨਿਬੇੜਾ ਨਹੀਂ ਹੁੰਦਾ ਸਾਰੇ ਪਿੰਡਾਂ ਦੇ 20-50 ਬੰਦੇ ਇੱਥੇ ਆ ਕੇ ਬੈਠੇ ਰਹੋ, ਅਲੱਗ ਅਲੱਗ ਪ੍ਰਚਾਰਕਾਂ ਨੂੰ ਕਹੋ ਉਹ ਇੱਥੇ ਆ ਕੇ ਬੋਲਦੇ ਰਹਿਣ, ਬਾਕੀ ਹਰੇਕ ਜ਼ਿਲ੍ਹੇ ਵਿੱਚ ਇੱਕ ਇੱਕ ਦੀ ਡਿਊਟੀ ਲੱਗ ਜਾਏਗੀ, ਉਹ ਆਪਣੇ ਆਪਣੇ ਤਰੀਕੇ ਨਾਲ ਧਰਨੇ ਜਿਹੜੇ ਲਾ ਕੇ ਅੱਗੇ ਫਿਰ ਜੇ ਨਹੀਂ ਕੋਈ ਹੱਲ ਹੋਏਗਾ ਭੋਗ ਉੱਤੇ ਜਾ ਕੇ ਫਿਰ ਕੋਈ ਵੱਡਾ ਫੈਸਲਾ ਲੈ ਲਿਆ ਜਾਏਗਾ, ਕਿਸ ਤਰੀਕੇ ਦਾ ਫੈਸਲਾ ਲੈਣਾ ਉਹ ਫਿਰ ਆਪ ਜੀ ਨੂੰ ਦੱਸਿਆ ਜਾਏਗਾ। ਮੇਰੀ ਬੇਨਤੀ ਹੈ ਆਪਸੀ ਵੀ ਸਾਡੀ ਬਹੁਤ ਫੁੱਟ ਪਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੋਈ ਕਿਸੇ ਨੂੰ ਕੁਝ ਬੋਲਦਾ, ਦੂਜੇ ਨੂੰ ਕੋਈ ਕੁਝ ਬੋਲਦਾ, ਇਸ ਕਰਕੇ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ ਮੇਰੇ ਵੀਰ ਭਰਾ, ਤੁਹਾਡੇ ਤੇ ਸਾਰਿਆਂ ਚ ਜੋਸ਼ ਹੈ, ਪਰ ਹੁਣ ਜਦੋਂ ਅਸੀਂ ਅੱਗੇ ਲੱਗਦੇ ਹਾਂ ਨਾ ਫਿਰ ਪਤਾ ਲੱਗਦਾ ਹੈ, ਤੁਹਾਨੂੰ ਕੀ ਲੱਗਦਾ ਹੈ ਕੋਈ ਖੇਡ ਪਈ ਹੈ? ਸਰਕਾਰਾਂ ਜਿਹੜੀਆਂ ਨੇ ਸਾਡੇ ਵਰਗੇ ਜਿਨ੍ਹਾਂ ਦੇ ਸਥਾਨ ਨੇ, ਇਹ ਕਿੰਨਾ ਕੁ ਡਰਾਬੇ ਦਿੱਤੇ ਜਾ ਰਹੇ ਨੇ, ਕਿੰਨਾ ਡਰਾਇਆ ਜਾ ਰਿਹਾ, ਕਿੰਨੇ ਮੈਂਟਲੀ ਟੋਰਚਰ ਕੀਤਾ ਜਾ ਰਿਹਾ, ਮਾਫ ਕਰਨਾ ਮੈਨੂੰ ਮਾਫੀ ਮੰਗ ਕੇ ਬੇਨਤੀ ਕਰਦਾ ਹੈ, ਕੱਲੇ ਕੱਲੇ ਸਿੰਘ ਦਾ ਨਾਮ ਨਹੀਂ ਸਰਕਾਰ ਜਾਣਦੀ ਵੀ ਆ ਬੀਬੀ ਕੌਣ ਬੈਠੀ ਹੈ, ਆਹ ਭਾਈ ਕੌਣ ਬੈਠਾ ਹੈ, ਪਰ ਜਿਹੜੇ ਬੰਦੇ ਅੱਗੇ ਲੱਗੇ ਹੁੰਦੇ ਆ ਉਹਨਾਂ ਦਾ ਇੱਕ ਇੱਕ ਦਾ ਨਾਮ, ਮੇਰੇ ਦਾਦੇ ਦਾ ਕੀ ਨਾਂ ਸੀ, ਮੈਂ ਇਸ ਧਰਨੇ ਚ ਸ਼ਾਮਲ ਹੋਇਆ, ਮੈਂ ਇਸ ਧਰਨੇ ਚ ਸ਼ਾਮਲ ਹੋਇਆ ਤੇ ਮੈਨੂੰ ਇਹ ਗੱਲ ਕਹੀ ਗਈ ਹੈ, ਤੇਰਾ ਦਾਦਾ ਆ ਸੀ, ਤੇਰੇ ਪੜਦਾਦੇ ਦਾ ਆਹ ਨਾਂ ਸੀ, ਤੁਸੀਂ ਪਾਕਿਸਤਾਨ ਰਹਿੰਦੇ ਸੀ, ਤੇਰਾ ਇੱਕ ਭਰਾ ਹੈ, ਦੋ ਭਤੀਜੀਆਂ ਨੇ, ਤੇਰੇ ਪਿਓ ਨੂੰ ਸ਼ੂਗਰ ਦੀ ਬਿਮਾਰੀ ਹੈ, ਇੱਕ ਇੱਕ ਗੱਲ ਉਹਨਾਂ ਨੇ ਸਾਡੀ ਨੋਟ ਕੀਤੀ ਹੈ। ਆਰਾਮ ਨਾਲ ਅਸੀਂ ਸਾਰੇ ਹੀ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਹਾਂ ਪ੍ਰਚਾਰ ਕਰਕੇ, 17 ਸਾਲਾਂ ਦੇ ਅਸੀਂ ਆਪਣੇ ਘਰ ਆਰਾਮ ਨਾਲ ਮੁੜਦੇ ਸੀ, ਪਰ ਆਹ ਮਸਲਾ ਖੜਾ ਹੋਣ ਤੇ ਇਹ ਸਾਰਾ ਕੁਝ ਹੋ ਰਿਹਾ ਵੀ ਨਿੱਕੀਆਂ ਨਿੱਕੀਆਂ ਗੱਲਾਂ ਸਰਕਾਰਾਂ ਨੋਟ ਵੀ ਕਰ ਰਹੀਆਂ ਨੇ ਤੇ ਉਹਨਾਂ ਨੇ ਸਾਨੂੰ ਆਹ ਮਸਲਾ ਨਿਬੜ ਲੈਣ ਦਿਓ, ਤੁਹਾਡੇ ਸਾਹਮਣੇ ਹੈ। ਅੱਜ ਉਹ ਸਾਡੇ ਤੋਂ ਥੋੜਾ ਜਿਹਾ ਘਬਰਾਉਂਦੇ ਵੀ ਨੇ, ਪਰ ਉਹਨਾਂ ਨੇ ਸਾਨੂੰ ਬਦਨਾਮ ਕਰਨਾ, ਉਹਨਾਂ ਨੇ ਕਿਸੇ ਹੋਰ ਚੱਕਰਾਂ ਵਿੱਚ ਫਸਾ ਕੇ ਵੀ ਇਹਨਾਂ ਦੇ ਮਗਰ ਲੋਕ ਕਿਉਂ ਲੱਗਦੇ ਨੇ, ਅੱਗੇ ਵੀ ਏਦਾਂ ਹੀ ਹੁੰਦਾ ਰਿਹਾ, ਪਰ ਤੁਸੀਂ ਸਾਡਾ ਸਾਥ ਜ਼ਰੂਰ ਦਿਓ। ਜੇ ਸਰਕਾਰਾਂ ਵੀ ਏਦਾਂ ਕਰਦੀਆਂ ਨੇ ਸਾਡੇ ਵੀਰ ਵੀ ਕਾਹਲੇ ਪੈ ਜਾਣਗੇ, ਫਿਰ ਕਿੱਧਰ ਜਾਵਾਂਗੇ? ਸੰਗਤ ਇਸ ਗੱਲ ਤੇ ਸ਼ੱਕ ਨਾ ਕਰੇ, ਸਾਰਿਆਂ ਨੇ ਇੰਨਾ ਕੁ ਫੈਸਲਾ ਲਿਆ, ਅੱਗੇ ਫਿਰ ਜਿਹੜਾ ਫੈਸਲਾ ਹੋਏਗਾ ਉਹ ਇਕੱਠੇ ਹੋ ਕੇ ਕੀਤਾ ਜਾਏਗਾ। ਤੇ ਇਹ ਵੀ ਮੇਰੀ ਬੇਨਤੀ ਹੈ ਜਿਹੜੇ ਪ੍ਰਚਾਰਕ, ਜਿਹੜੀਆਂ ਜਥੇਬੰਦੀਆਂ, ਸਾਡਾ ਇਹ ਫੈਸਲਾ ਇਕੱਠਿਆਂ ਦਾ ਹੋਇਆ, ਇਹਨਾਂ ਮੋਰਚਿਆਂ ਵਿੱਚ ਸਾਥ ਨਹੀਂ ਦੇ ਰਹੇ, ਉਹਨਾਂ ਨੂੰ ਬੇਨਤੀਆਂ ਜਾ ਜਾ ਕੇ ਕਰੋ
जेडे बाबे जां जे कोई भी है जेड़ा नहीं तुरदा उहनां नूं हथ जोड़ के बेनती करो कि महापुरशो गुरमुखो आओ आ साडा सारिआं दा मसला है, गुरु ग्रंथ साहिब दा मसला है, आपां सारे इकट्ठे होईए। बहुत बदनाम किसे नूं कहिंदे कोई भज गया जी, आ जिन्ने बैठे ने सारे उत्थे बैठे रहे आ एंड तक, जिन्ने अज बैठे आ आखरी समय तक बैठे रहे आ। ਤਾਂ ਕਰਕੇ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਾ ਕਰੋ। ਪ੍ਰੈਸ ਕਾਨਫਰੰਸ ਕਰਨੀ ਹੈ ਤਾਂ ਕਰਕੇ ਜਾਣਾ ਪੈਣਾ ਹੈ, ਕਿਉਂਕਿ ਕੱਲ ਨੂੰ ਅਖਬਾਰਾਂ ਨਿਕਲਣੀਆਂ ਨੇ। ਜੇ ਲੇਟ ਹੋ ਗਏ ਤੇ ਪ੍ਰੈਸ ਜਿਹੜੀ ਹੈ ਅੱਗੇ ਚਲੇ ਜਾਂਦੀ ਹੈ। ਬੇਨਤੀ ਹੈ ਵੀ ਸਾਰਿਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰਨੀ ਹੈ, ਤਾਂ ਕਰਕੇ ਕਾਲੇ ਨਹੀਂ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।